ਸੰਗਰੂਰ ਦੇ ਵੱਖ ਵੱਖ ਵਿਭਾਗ ਦੇ ਕਰਮਚਾਰੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਵੱਖ ਵੱਖ ਸ਼ਹਿਰਾਂ ਚ ਇੱਕ ਵੱਖਰੇ ਹੀ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕਰਦੇ ਹੋਏ ਆਪਣੇ ਬੱਚਿਆਂ ਨੂੰ ਕੈਬਨਿਟ ਮੰਤਰੀ ਗਜਿੰਦਰ ਸਿੰਗਲਾ ਦੇ ਘਰ ਦੇ ਬਾਹਰ ਛੱਡ ਦਿੱਤਾ। ਮੁਲਾਜ਼ਮਾਂ ਨੇ ਆਪਣੇ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਧਰਨੇ ਚ ਮੌਜੂਦ ਕਰ ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਵੀ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜਿੱਦਾਂ ਅਸੀਂ ਐਕਸ਼ਨ ਲਿਖ ਕੇ ਆ ਤਾਂ ਜੇ ਸਾਡੀ ਸਰਕਾਰ ਮੰਗਾਂ ਨਹੀਂ ਮੰਨਦੀ ਗਈ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿੱਤ ਮੰਤਰੀ ਦਾ ਜਿਹੜਾ ਘੜਾਓ 13 ਤਰੀਕ ਨੂੰ ਲੰਬੀ ਦੇ ਵਿਖੇ ਉਹਨਾਂ ਦੇ ਘਰ ਕਰਾਂਗੇ। ਉੱਥੇ ਅਸੀਂ ਅੱਜ ਬੱਚੇ ਸਾਂਭ ਗਏ ਹਾਂ ਪਰ ਸਾਡੇ ਜਿਹੜੇ ਬਰਤਨ ਭਾਂਡੇ ਟਿੰਡਾ ਉਹ ਵੀ ਸਰਕਾਰ ਨੂੰ ਸੌਂਪਣਾ ਚਾਹੁੰਦੇ ਹਾਂ। ਜਦੋਂ ਸਾਡੇ ਕੋਲ ਕੁਛ ਬੱਚਿਆਂ ਨੂੰ ਦੇਣ ਲਈ ਨਹੀਂ ਸਾਡਾ ਉਹਦੇ ਲਈ ਕੀ ਹੈ ਜੇ ਇਹਨਾਂ ਦਾ ਢਿੱਡ ਭਰ ਸਕਦਾ ਤਾਂ ਉਹ ਅਸੀਂ ਇਹਨਾਂ ਨੂੰ ਸੌਂਪਣ ਜਾਵਾਂਗੇ। ਜੇ ਤੇਰੀ ਭਾਂਡੇ ਟਿੰਡਿਆਂ ਨਾਲ ਵੀ ਸਰਕਾਰ ਚੱਲਦੀ ਹੈ ਅਸੀਂ ਤੇਰੇ ਲਈ ਉਹ ਵੀ ਕਰ ਸਕਦੇ ਹਾਂ ਜੇ ਤੂੰ ਬਜਟ 'ਚ ਕੋਈ ਵਾਧਾ ਕਰਨਾ ਕਰਾਓ। ਅਸੀਂ ਪਿਛਲੇ 15-16 ਸਾਲਾਂ ਤੋਂ ਲਗਾਤਾਰ ਸਰਕਾਰਾਂ ਦੇ ਖਿਲਾਫ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰਦੇ ਆ ਰਹੇ ਹਾਂਗੇ ਪਰੰਤੂ ਸਰਕਾਰਾਂ ਵੱਲੋਂ ਕਿਸੇ ਵੀ ਪ੍ਰਕਾਰ ਦੀ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦਿੱਲੀ ਵੀ ਜਾ ਕੇ ਆਏ ਹਾਂਗੇ ਉੱਥੋਂ ਰਾਹੁਲ ਗਾਂਧੀ ਜੀ ਵੱਲੋਂ ਲੈਟਰ ਵੀ ਭੇਜਿਆ ਗਿਆ ਕੈਪਟਨ ਸਾਹਿਬ ਨੂੰ ਵੀ ਇਹਨਾਂ ਨਾਲ ਮੀਟਿੰਗ ਕੀਤੀ ਜਾਵੇ ਪਰੰਤੂ ਇਹ ਸਰਕਾਰ ਦੇ ਉੱਤੇ ਕੋਈ ਵੀ ਜੂ ਨਹੀਂ ਸਿਰ ਕਰੇ ਉਸਦੇ ਰੋਸ ਵਜੋਂ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਜੋ ਟੀਚਰ ਵਗੈਰਾ ਤਨਖਾਹ 40-40 ਹਜ਼ਾਰ ਲੈ ਰਹੇ ਹੈਗੇ ਆਪਦੇ ਰੋਸ ਪ੍ਰਦਰਸ਼ਨ ਕਰਕੇ ਲਿੱਤੇ ਆ ਉਹਨਾਂ ਦੇ ਉੱਤੇ ਇੱਕ ਐਕਟ ਬਣਾ ਰਹੀ ਹੈਗੀ ਵੀ ਉਹਨਾਂ ਨੂੰ 10-300 ਦੇ ਪੱਕਾ ਕੀਤਾ ਜਾਵੇ ਜੋ ਸਾਨੂੰ ਮਨਜ਼ੂਰ ਨਹੀਂ। ਅਗਰ ਇਹ ਤਨਖਾਹ ਘਟਾ ਦਿੱਤੀਆਂ ਜਾਂਦੀਆਂ ਨੇਗੀਆਂ ਸਾਡਾ ਰੂਟੀਨ ਦੀ ਜਿਹੜੀ ਲਾਈਫ ਹੈ ਉਹ ਖਤਮ ਹੋ ਜਾਵੇਗੀ। ਅਗਰ ਉਹ ਲਾਈਫ ਸਾਡੀ ਖਤਮ ਹੋ ਜਾਣੀ ਹੈ ਬੱਚੇ ਸਾਡੇ ਕਿਤੇ ਵੀ ਪੜ੍ਹ ਨਹੀਂ ਸਕਣਗੇ ਨਾ ਅਸੀਂ ਉਹਨਾਂ ਨੂੰ ਐਜੂਕੇਸ਼ਨ ਦੇ ਸਕਦੇ ਹਾਂ ਨਾ ਅਸੀਂ ਆਪਦੇ ਮਾਂ ਬਾਪ ਨੂੰ ਪਾਲ ਸਕਦੇ ਹਾਂ ਕਿਸੇ ਦੀ ਸੇਵਾ ਨਹੀਂ ਕਰ ਸਕਦੇ ਇਸ ਕਰਕੇ ਅਸੀਂ ਅੱਜ ਇੱਥੇ ਆਪਣਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਪਣੇ ਅੰਮ੍ਰਿਤਸਰ ਅਤੇ ਖਰੜ ਵਿਖੇ ਤਿੰਨੋਂ ਕੈਬਨਿਟ ਮੰਤਰੀ ਦੇ ਘਰੇ ਆਪਦੇ ਬੱਚੇ ਲੈ ਕੇ ਆਏ ਵੀ ਇਹਨਾਂ ਨੂੰ ਤੁਸੀਂ ਸਾਂਭੋ ਸਾਨੂੰ ਚਾਹੇ ਪੱਕੇ ਕਰੋ ਚਾਹੇ ਬਾਅਦ ਦੀ ਗੱਲ ਆ ਪਰ ਸਾਡੇ ਜਵਾਕਾਂ ਦੀ ਸੁਨਹਿਰੀ ਭਵਿੱਖ ਵਾਸਤੇ ਤੁਸੀਂ ਇਹਨਾਂ ਨੂੰ ਇਹਨਾਂ ਦੀ ਵਧੀਆ ਸਿੱਖਿਆ ਵਾਸਤੇ ਪ੍ਰਬੰਧ ਕੀਤਾ ਜਾਵੇ। ਸੰਗਰੂਰ ਤੋਂ ਨਿਸ਼ਾਨ ਮਾਦੀ ਰਿਪੋਰਟ ਚੈਨਲ 2।